लो जी अस्सलाम वालेकुम जनाब, इधर आ जरा आवाज़ तो ला के बहा, आवाज़ तो ला, इधर आवाज़ लाई, ओए इधर आवाज़ तो लाई, लो जी यार अच्छा इन्हें तुम आवाज़ सुनवाना मैं, लो जनाब माशाल्लाह इस वक्त जनाब असी मंडी शाहपुर कांजरा का जनाब विजिट कर रहे जी, तो वीडियो में जनाब पूरा तुम वेखना और वीडियो में लाइक करना शेयर करना तो चैनल जनाब करना सबसक्राइब। यह बकरी जी तो असी पहले भी विखाया है वीडियो के अंदर 40,000 रुपए की बकरी एक बंदे ने विच मेरे खले लई सी। अस्सलाम वालेकुम, ये कितने की ली है जी बकरी? 44 मोटे मुंडे को ली 29 वाले को, इनकी अभी पहले वीडियो बनाई है इसमें ही है, इसका वीडियो हमने पहले बनाया है, ये 8 दांत में 8 में, इसका वीडियो हमने पहले बनाया है उधर जब ये पहले आया था ना सुबह सुबह जी जी। एक लड़का था इस तरह के कपड़े थे उसके, जो और माल हाँ उससे। तो कितने के आपने लिए? 44 की। तो जी 44,000 रुपये की जनाब ये बकरी ली है, और आपने दूध के लिए ली है? नहीं नहीं। हाँ अच्छा ठीक है, लो जी दिबा करवानी है जनाब, ये 40,000 रुपये की हम पता नहीं उन्हें ली सी या बेची सी ये हम याद नहीं सानू, तो लो जनाब माशाल्लाह वीडियो में फुल तुसी वॉच करने और इस टाइम जे जानवर तुम्हें नज़र आ रहे जी ये मंडी शाहपुर कांजरा के जनाब ये जानवर इधर है, देखो बकरियां वगैरह का रेट तुसी देखो कितने कितने का साईं, वो बेखता गया किन्ने दी बेची जे हैं कितने कितने दी बेची आ? हाँ 78,000 जोड़ा जी, 78,000 रुपये, 78,000 के तीन तीनों 78 के? हाँ जी तीन बकरियां 78 दी। हाँ जी अच्छा किन्ने पे? 26,000 और 26,000। अच्छा ये गोश्त के लिए सिर्फ इस्तेमाल होती हैं और तो किसी काम के लिए नहीं इस्तेमाल होती? क्यों नहीं इस्तेमाल है, दूध वास्ते होती हैं। कितने कितने दांतों में है? 6 दांत वाले, 6 दांत दे विच बकरी जड़ी है वो फिर दोबारा दूध देते आ जाती? हाँ जो गबनी हो तैयार हो जाए फिर हो जाती है ना। अच्छा ये अगर बकरी क्रॉस हो जाए और ये बच्चा दे तो कितना दूध दे देगी? ये तो अल्लाह को पता, किलो वाली हाँ हाँ। लो जनाब ये जे सिंधी बंदे जड़े के जानवर दे बारे जो कोई अपडेट्स सही देंदे नहीं ने, मगर फिर भी जिनी को जी है वो अपडेट देंगे ने वो ही तो सामने जनाब शेयर करने। यह जनाब बकरियां गए जी बारियां ये भी फॉर सेल ने, यह देखो तो इन्हों का भी बकरियां का रेको रेट शेट अभी पूछने जी रेट शेट इन बकरियां का की है, यह देखो ये किन्ने किन्ने की जनाब बकरी जी है? लाल 30,30 की, 30,30 रुपये की जनाब है बकरी जी ए लाल जी 30,30 तुसी अंदाजा कर लवो दूसरियां बकरियां दा, क्योंकि एक दा रेट पूछा दूसरियां दा पूछांगा ना जी ते उन्होंने गाल ही पैना। तो लो जनाब माशाल्लाह ये भी फॉर सेल वास्ते, इत्थे जनाब कई दोस्त जिहड़े ने वो बकरियां वेच भी रहे ने और दे भी रहे ने, तो यह देखो एक जोड़ा बकरियां दा यह खड़ा जे इहदा भी रेट पूछने आ, इन्हों का वैसे रेट की है? बकरे तुसी देखो काफ़ी हैवी बकरे है ने, है देखो और मक्खी चीने ये जनाब बकरे है जे, इन्हों का रेट पूछने की रेट? और बेटा कितने दांतों में है ये? 14 हो गया, वो कितने पैसे मांग रहे हैं? 1.5 लाख। 1.5 लाख रुपया दो दा? एक का 1.5 लाख। लो जी 1.5 लाख रुपया जो मांगते पे जे ठीक है, और ये देखे जी 1.5 लाख रुपया ब्रीडर ने, हाँ ब्रीडर है, यानी 3 लाख रुपया दोवे का, 1.5 लाख रुपया एक का, बकरियां ला ला के उंजी
ਖਤਮ ਹੋਏ ਹੋਏ ਨੇ ਤੇ ਲਓ ਜਨਾਬ ਹੋਰ ਤੋਂ ਨਾ ਤੁਹਾਨੂੰ ਜਾਨਵਰ ਤੁਹਾਨੂੰ ਦਿਖਾਉਣੇ ਜੀ ਇਹ ਦੇਖੋ ਇਹ ਮਿਕਸ ਜਾਨਵਰ ਹੀ ਖੜੇ ਨੇ ਵਪਾਰੀ ਜਿਹੜੇ ਨੇ ਬੈਠੇ ਹੋਏ ਨੇ ਅਸਲਾਮ ਅਲੈਕੁਮ ਇਹ ਵੇਚਣੀ ਹੈ ਆਪਣੇ ਵੇਚਣੀ ਹੈ ਕਿ ਲਈ ਹੈ ਲਈਆਂ ਨੇ ਜਾਂ ਵੇਚਣੀਆਂ ਨੇ ਕਿੰਨੇ ਦੀ 40,000 ਰੁਪਏ ਦੀ ਰਾਜਨਪੁਰੀ 40,000 ਦੀ ਤੇ ਉੱਪਰਲੀ 24,000 ਅੱਛਾ ਦੋਵੇਂ ਸੂਣ ਵਾਲੀਆਂ ਨੇ ਰਾਜਨਪੁਰੀ ਕਿੰਨੀ ਕਮੀ ਪੇਸ਼ੀ ਹੋ ਜਾਏਗੀ ਛੱਤੀ ਸੈਂਤੀ ਦੀ ਫਾਈਨਲ ਹੋ ਜਾਏਗੀ ਜੀ ਅਤੇ ਲਓ ਜਨਾਬ ਸ਼ੇਖਪੁਰੇ ਤੋਂ ਆਏ ਨੇ ਅਤੇ ਇਹ ਜੇ ਬੱਕਰੀਆਂ ਇਹਨਾਂ ਦੇ ਕੋਲ ਜੇ ਹੋ ਸਕਦਾ ਤੁਹਾਡੇ ਕਰੀਬ ਤਰੀਨ ਹੋਵਣ ਤਾਂ ਤੁਸੀਂ ਇਹਨਾਂ ਨਾਲ ਜਨਾਬ ਤੁਸੀਂ ਰਾਬਤਾ ਕਰ ਸਕਦੇ ਜੇ ਅਤੇ ਨੰਬਰ ਵੀ ਤੁਹਾਡੇ ਨਾਲ ਜਨਾਬ ਅਸੀਂ ਸ਼ੇਅਰ ਕਰ ਦਿੱਤਾ ਇਹ ਦੇਖੋ ਇਹ ਵੀ ਬੱਕਰੀਆਂ ਜਿਹੜੀਆਂ ਨੇ ਗੋਸ਼ਤ ਦੀਆਂ ਗੋਸ਼ਤ ਵਾਲੇ ਜਾਨਵਰ ਨੇ ਜਿਹੜੇ ਕਿ ਗੋਸ਼ਤ ਵਾਲੇ ਜਾਨਵਰ ਨੇ ਅਪਡੇਟਸ ਦਿੰਦੇ ਹਾਂ ਜੀ ਤੁਹਾਨੂੰ ਇਹਨਾਂ ਦੀ ਵੀ ਇਹ ਇੱਕ ਬੱਕਰੀ ਜਿਹੜੀ ਹੈਗੀ ਹੈ ਇਹ ਵੀ ਖੜੀ ਹੈ ਮਾਸ਼ਾ ਅੱਲਾ ਇਹ ਤਾਂ ਕਿੰਨੇ ਦੀ ਹੈ ਜੀ ਬੱਕਰੀ ਦੁੱਧ ਵਾਲੀ 25,000 ਦੀ ਲਓ ਜੀ 25,000 ਰੁਪਏ ਦੀ ਬੱਕਰੀ ਜੇ ਦੁੱਧ ਵਾਲੀ ਲਓ ਜਨਾਬ ਮਾਸ਼ਾ ਅੱਲਾ ਇਹ ਵੀ ਜਾਨਵਰ ਤੁਸੀਂ ਦੇਖੋ ਫੋਰ ਸੇਲ ਹੈਗੇ ਨੇ ਮਗਰ ਇਹ ਜ਼ਿਆਦਾਤਰ ਜਿਹੜੇ ਜਾਨਵਰ ਨੇ ਇਹ ਉਹ ਜਾਨਵਰ ਨੇ ਜਿਹੜੇ ਕਿ ਗੋਸ਼ਤ ਵਾਲੇ ਕਾਟੂ ਮਾਲ ਛੁਰੀ ਜਿਹਨੂੰ ਅਸੀਂ ਕਹਿੰਦੇ ਹਾਂ ਪੰਜਾਬੀ 'ਚ ਛੁਰੀ ਦੇ ਜਾਨਵਰ ਅਤੇ ਇਧਰਲੇ ਪਾਸੇ ਜਾਨਵਰ ਜਿਹੜੇ ਸੜਕ ਦੇ ਸਾਹਮਣੇ ਜਾਨਵਰ ਖੜੇ ਨਾ ਜੀ ਇਹ ਦੇਖੋ ਇਹਨਾਂ ਦੇ ਵਿੱਚ ਕੁਛ ਜਾਨਵਰ ਜਿਹੜੇ ਨੇ ਉਹ ਖੂਬਸੂਰਤ ਮੈਨੂੰ ਲੱਗ ਰਹੇ ਨੇ ਦੁੱਧ ਵਾਲੇ ਜਾਨਵਰ ਲੱਗ ਰਹੇ ਨੇ ਰਾਜਨਪੁਰੀ ਬੱਕਰੀਆਂ ਨੇ ਇਹ ਦੇਖੋ ਇਹ ਖੜੀਆਂ ਜੇ ਬੱਕਰੀਆਂ ਇਹਨਾਂ ਦੇ ਰੇਟ ਲੈਂਦੇ ਹਾਂ ਕਿ ਇਹਨਾਂ ਦਾ ਰੇਟ ਵਗੈਰਾ ਕੀ ਹੈਗਾ ਜੀ ਅਸਲਾਮ ਅਲੈਕੁਮ ਇਹ ਜਨਾਬ ਹੈ ਬੱਕਰੀ ਰਾਜਨਪੁਰੀ ਜਿਹੜੀ ਹੈ ਇਹ ਕਿੰਨੇ ਪੈਸੇ ਕਰ ਰਿਹਾ ਜੀ ਇਹਦਾ ਮੁੱਲ 55,000 ਰੁਪਇਆ 55 ਇਹਦਾ ਅਤੇ ਕਿੰਨੇ ਦੰਦਾਂ 'ਚ ਹੋ ਗਏ ਦੋਵੇਂ ਛਿੱਕੀਆਂ ਨੇ ਜੀ 55,000 ਰੁਪਇਆ ਜਨਾਬ ਮੰਗਦੇ ਪੈ ਜੇ ਇੱਕ ਦੀ ਦਿਮਾਗ ਠੀਕ ਹੋ ਗਿਆ ਮਾਸ਼ਾ ਅੱਲਾ ਜੀ ਹਾਈਟ ਵਾਲੀ ਉਹ ਬੱਕਰੀਆਂ ਨੇ ਜੀ ਹਾਂ 2 ਕਿਲੋ ਦੁੱਧ ਮਾਸ਼ਾ ਅੱਲਾ ਸੁਬਹ ਵੀ ਚੋਵਾ ਸ਼ਾਮ ਵੀ ਠੀਕ ਹੈ ਲਓ ਜੀ 2 ਕਿਲੋ ਮਾਸ਼ਾ ਅੱਲਾ ਦੁੱਧ ਹੈਗਾ ਜੀ ਠੀਕ ਹੈ ਅਤੇ ਸੂਣ ਵਾਲੀਆਂ ਵੀ ਨੇ ਕਿ ਵਿਹਲੀਆਂ ਨੇ ਖਾਲੀ ਹੈ ਪੱਠ ਹੈਗੀ ਜੀ ਖੀਰੀ ਪੱਠ ਹੈ ਇਹਦੇ ਕਿੰਨੇ ਪੈਸੇ ਜੀ ਇਹਦਾ ਮੰਗਦੇ 34,000 ਲਓ ਜੀ ਇਹ ਪੱਠ ਹੈਗਾ ਜੀ ਅਤੇ ਇਹਦੇ 34,000 ਰੁਪਇਆ ਮੰਗਦੇ ਜੀ ਠੀਕ ਹੋ ਗਿਆ ਅਤੇ ਆਹ ਜਿਹੜੀ ਬੱਕਰੀ ਬੱਕਰੀ ਬਣੇਗੀ 1.5 ਮਹੀਨੇ ਅੱਛਾ ਇਹਦੇ ਕਿੰਨੇ ਪੈਸੇ ਮੰਗ ਰਹੇ ਜੀ 47,000 ਰੁਪਇਆ ਜਨਾਬ ਇਹਦਾ ਡੱਬੀ ਬੱਕਰੀ ਦਾ ਮੰਗਦੇ ਪੈ ਜੇ ਔਰ ਮੂੰਹ ਛਿੱਗੀ ਹੈਗੀ ਹੈ ਅਤੇ ਕੋਈ ਆਪਣਾ ਨੰਬਰ ਵਗੈਰਾ ਦਿਓ ਜਨਾਬ 0300 ਪੂਰਾ ਜੀ 88-76-0-29 ਅਤੇ ਆਪਣਾ ਐਡਰੈਸ ਹਾਂਜੀ ਸਾਡਾ 166 ਨੰਬਰ ਵਾੜਾ ਰਾਜਨਪੁਰ ਵਾਲਿਆਂ ਦਾ ਠੀਕ ਪਿੱਛੇ ਜਾ ਜਿਹੜਾ ਨੰਬਰ ਦਿੱਤਾ ਜੀ ਵਟਸਐਪ ਹਾਂਜੀ ਠੀਕ ਲਓ ਜਨਾਬ ਇਹ ਸਾਰੇ ਜਾਨਵਰ ਜਿਹੜੇ ਨੇ ਇਹਨਾਂ ਦੇ ਕੋਲ ਫੋਰ ਸੇਲ ਨੇ ਇਹ ਬੱਕਰੀਆਂ ਜਿੰਨੀਆਂ ਖੜੀਆਂ ਨੇ ਅਤੇ ਅਗਰ ਤੁਸੀਂ ਬੱਕਰੀਆਂ ਵਗੈਰਾ ਤੁਸੀਂ ਲੈਣਾ ਚਾਹੁੰਦੇ ਹੋ ਦੁੱਧ ਵਾਲੀਆਂ ਬੱਕਰੀਆਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਜੇ ਅਤੇ ਵੀਡੀਓ ਨੂੰ ਜਨਾਬ ਲਾਈਕ ਕਰਨਾ ਸ਼ੇਅਰ ਕਰਨਾ ਅਤੇ ਇਨਸ਼ਾਅੱਲਾ ਅੱਗੇ ਚੱਲਦੇ ਹਾਂ ਜਨਾਬ ਹੋਰ ਜਾਨਵਰ ਮਾਸ਼ਾ ਅੱਲਾ ਤੁਹਾਨੂੰ ਦਿਖਾਉਣ ਲਓ ਜਨਾਬ ਮਾਸ਼ਾ ਅੱਲਾ ਇਹ ਦੇਖੋ ਮੁੰਦਰੇ ਦਾ ਅਸਲਾਮ ਅਲੈਕੁਮ ਕਿੰਨੇ ਦਾ ਬੇਟਾ ਮੁੰਦਰਾ 55,000 ਰੁਪਏ ਦਾ ਜੀ ਇਹ ਦੇਖੋ ਸੌਦਾ ਹੋ ਰਿਹਾ ਜੇ ਸੌਦਾ ਵੀ ਤੁਹਾਨੂੰ ਦਿਖਾਉਣ ਢਾਡੀ ਖਾਤਰ ਕਹਿਣ ਦਿਆ ਵਾ ਪਾ ਦੇ ਨਹੀਂ ਠੀਕ ਨਹੀਂ ਯਾਰ ਯਾਰ ਭਾਜੀ ਹੁਣ ਤੁਹਾਨੂੰ ਬੰਦੇ 1-10 ਮੁੱਲ ਮੰਗਿਆ ਤੇਰੇ ਨਾਲ ਮੁੱਲ ਨਹੀਂ ਕਿਤਾ
तेरी खातर मैं खुदा जान दे तेरी खातर मेरा वीर मैं तेरी खातर तेनों पता नहीं दवे के ना दवे मैं तेनों ये भी गल नाल कह दिया वो सत्तर सुना दे तो वो हजार ना महंगा नहीं हो चले चंगा जानवर हो फिर बंदे चंगा हो महंगा नहीं हुंदा बंदे ने लै जाना तो फायदा मान लो किसी चीड़े नहीं बनी दा हुंदा बड़ी वड्डी गल की हजार पांच सौ वाले मुसलमान ये तेरा दिल आया करा चंगा जानवर दे हजार च महंगा नहीं है मैं गल खरी करना हुंना वा नहीं तो उन्हें जेब तेरी च पैसे पाते ने पैसा वो सत्तर हजार कह मैं तो हजार हजार हो नहीं नहीं सही है मैं तेन गलत गल नहीं की चंगे लफ्जों ने सू याद कर भले लफ्जों ने याद खुदा की कसम वो सत्तर हजार ही गला कहना बस सत्तर तो भी नहीं घटन दिया जानवर है सफाई सफुई करते पे सत्तर हजार रुपया मगर भेड़ मगर आया वड्डा तेरे लाया ही नहीं बना कि भेड़ मैं अठाई की चंगी है शबाश वाली लो जी माशाल्लाह लो जी भी देखो चलो पेड़ नु पहला उन्हें चुक से मारा था हूं तू हट दे मुसलमान वाली गल कोई नहीं मुसलमान वाली गल कोई नहीं चलो दसो ना दसो
ਕਿੰਨੇ ਦਾ ਵੀਰ ਜੀ ਵੇਚ ਰਹੇ ਜੀ ਕਿ ਖਰੀਦਿਆ ਜੀ ਕਿੰਨੇ ਦਾ ਖਰੀਦਿਆ ਜੀ ਕਿਆ ਜੀ ਇਹਦੇ ਕੋਲੋਂ ਖਰੀਦਿਆ ਜੀ ਨਹੀਂ ਨਹੀਂ ਉਹ ਦੱਸਿਆ ਕਿੰਨੇ ਦਾ ਖਰੀਦਿਆ 19 ਦਾ ਸਹੀ ਗੱਲ ਸਹੀ ਨਹੀਂ ਆ ਸਹੀ 19000 ਦਾ ਲਿਆ ਜੀ ਤੇ ਲਓ ਜਨਾਬ ਮਾਸ਼ਾਅੱਲਾ ਇਹਨਾਂ ਕੋਲੋਂ ਵੀ ਰੇਟ ਪੁੱਛਣਾ ਜੀ ਬੇਟਾ ਕਿੰਨੇ ਦੀਆਂ ਲਈਆਂ ਜੀ ਕਿ ਵੇਚਣ ਚੱਲੇ ਜੀ ਕਿੰਨੇ ਦੀ ਜੋੜੀ 65 ਦੀਆਂ 65000 ਦੀ ਜੋੜੀ ਜੀ ਲਓ ਜੀ 65000 ਰੁਪਏ ਦੀ ਜੋੜੀ ਕਹਿੰਦਾ ਜੀ ਵੇਚਣ ਚੱਲੇ ਆ ਅਸੀਂ ਲਓ ਜਨਾਬ ਇਹਨਾਂ ਦੇ ਵੀ ਰੇਟ ਪਤਾ ਕਰਨਾ ਜੀ ਇਹਨਾਂ ਦਾ ਰੇਟ ਵਗੈਰਾ ਕੀ ਹੈਗਾ ਜੀ ਇਹ ਜੋੜੀ ਬੱਕਰੀਆਂ ਦੀ ਜੋੜੀ ਪਰਚੀ ਆ ਤੇਰੇ ਕੋਲ ਲਓ ਜੀ ਇਹ ਬੱਕਰੀ ਵੈਸੇ ਸੋਹਣ ਨਾਲ ਲੱਗਦੀ ਹੈ ਇਹ ਵਪਾਰੀ ਹੈ ਲਓ ਜਨਾਬ ਮਾਸ਼ਾਅੱਲਾ ਲਓ ਜਨਾਬ ਇਹ ਵੀ ਦੇਖੋ ਇਹ ਛਤਰੇ ਇਹਨਾਂ ਦੇ ਬਾਰੇ 'ਚ ਵੀ ਤੁਹਾਨੂੰ ਮੈਂ ਡਿਟੇਲ ਦੇਵਾਂ ਇਹ ਵੀ ਜਨਾਬ ਨਸਲ ਦੇਖੋ ਤੁਸੀਂ ਔਰ ਇਹਨਾਂ ਦਾ ਰੇਟ ਵਗੈਰਾ ਵੀ ਪੁੱਛਦੇ ਹਾਂ ਔਰ ਇਸ ਵਕਤ ਇਹ ਬੰਦਾ ਜਿਹੜਾ ਵਾਲ ਕੱਟਦਾ ਪਿਆ ਜੇ ਇਹ ਬੰਦਾ ਓਨਰ ਮੈਨੂੰ ਲੱਗਦਾ ਔਰ ਜਿਹੜਾ ਇਹ ਖਲੋਤਾ ਜੇ ਵੈਸੇ ਤਾਂ ਸਾਰੇ ਜਾਨਵਰਾਂ ਦਾ ਇਹ ਰੇਟ ਮੈਨੂੰ ਨਹੀਂ ਦੇਗਾ ਲੇਕਿਨ ਕੁਛ ਵੀ ਜਾਨਵਰਾਂ ਦਾ ਚਲੋ ਰੇਟ ਲੈ ਗਿਆ ਤਾਂ ਆਈਡੀਆ ਤਾਂ ਪਤਾ ਲੱਗ ਜਾਏਗਾ ਇੱਕ ਤਾਂ ਇਹਦੇ ਨਸਲ ਦੇ ਬਾਰੇ ਦੇ ਵਿੱਚ ਪੁੱਛਦੇ ਹਾਂ ਜੀ ਕਿ ਇਹਦੀ ਨਸਲ ਦੇ ਬਾਰੇ ਦੇ ਵਿੱਚ ਇਹ ਨਸਲ ਕਿਹੜੀ ਹੈ ਅਸਲਾਮ ਵਾਲੇਕੁਮ ਇਹ ਬੇਟਾ ਕਿਹੜੀ ਨਸਲ ਹੈਗੀ ਹੈ ਮੁੰਦਰੇ ਅਤੇ ਇਹ ਕਿੰਨੇ ਪੈਸੇ ਜੇ ਆਹ ਜਿਹੜਾ ਸਾਹਮਣੇ ਜਾਨਵਰ ਹੈ ਇਹਦੇ ਕਿੰਨੇ ਪੈਸੇ 45000 ਯਾਨੀ 45 ਤੋਂ ਲੈ ਕੇ ਕਿੱਥੋਂ ਤੀਕਰ ਤੁਹਾਡੇ ਕੋਲ ਮਾਸ਼ਾਅੱਲਾ ਕਾਫੀ ਜਾਨਵਰ ਨੇ ਕਿੱਥੋਂ ਕੀਮਤ ਸ਼ੁਰੂ ਹੋ ਜਾਂਦੀ ਹੈ 30 ਤੋਂ ਲੈ ਕੇ 45 ਤੀਕਰ 30 ਤੋਂ ਲੈ ਕੇ 45 ਤੀਕਰ ਲਓ ਜੀ 30000 ਤੋਂ ਲੈ ਕੇ ਅਤੇ 45000 ਰੁਪਏ ਤੀਕਰ ਮਾਸ਼ਾਅੱਲਾ ਇਹ ਜਾਨਵਰ ਜੇ ਇਹ ਦੇਖੋ ਇਹ ਜਾਨਵਰ 30 ਤੋਂ ਲੈ ਕੇ 45 ਤੀਕਰ ਯਾਨੀ 30000 ਤੋਂ ਲੈ ਕੇ ਅਤੇ ਵੱਡਾ ਜਿਹੜਾ ਜਾਨਵਰ ਤੁਹਾਨੂੰ ਦਿਖਾਇਆ ਨਾ ਜੀ ਉਹ 45000 ਰੁਪਏ ਦਾ ਇਹ ਦੇਖੋ ਇਹ ਮੁੰਦਰੇ ਜੀ ਮੁੰਦਰੇ ਮਾਸ਼ਾਅੱਲਾ ਇਹ ਵੀ ਇਹਦੀ ਵੀ ਜਨਾਬ ਤੁਸੀਂ ਸਮਝੋ ਕਿ ਕਟਿੰਗ ਵਗੈਰਾ ਕਰਕੇ ਅਤੇ ਉਹ ਬੁਰਸ਼ ਨਾਲ ਸਾਫ਼ ਸੁਫ ਕਰਕੇ ਅਤੇ ਇਹਦਾ ਜਿਸਮ ਵਗੈਰਾ ਇਹਨਾਂ ਦਾ ਬਣਾਇਆ ਗਿਆ ਯਾਨੀ 30000 ਤੋਂ 45000 ਰੁਪਏ ਤੀਕਰ ਜਨਾਬ ਇਹਦੀ ਡਿਮਾਂਡ ਹੈਗੀ ਜੀ ਅਤੇ ਵੀਡੀਓ ਨੂੰ ਜਨਾਬ ਤੁਸੀਂ ਲਾਈਕ ਕਰਨਾ ਸ਼ੇਅਰ ਕਰਨਾ ਅਤੇ ਚੈਨਲ ਨੂੰ ਜਨਾਬ ਤੁਸੀਂ ਕਰਨਾ ਸਬਸਕ੍ਰਾਈਬ ਇਹ ਦੇਖੋ السلام علیکم ناظرین تو ماشاء اللہ آپ جانور دیکھ سکتے اور میں وزٹ کر رہا ہوں منڈی شاہ پور کانجرا کا اور آپ کو میں اچھے اچھے جانور دکھا رہا ہوں تو ویڈیو کو لائک کیا کریں اور شیئر کیا کریں اور کمنٹ میں لازمی بتائیں کہ آپ کو بھائی کی ویڈیو کیسی لگتی ہے تو چلے یہ آپ کو میں ماشاء اللہ جانور دکھاتا ہوں ਸੌਦਾ ਨਹੀਂ ਹੋਇਆ ਜੇ ਕਿੰਨੇ ਵੀਰ ਜੀ 55000 ਰੁਪਇਆ ਬੋਲਣੇ ਤਾਂ ਫੇਰ ਇਵੇਂ ਵਿਖਾਉਣ ਦੇ ਵਿੱਚ ਨਹੀਂ ਹੈ ਲਓ ਜੀ 6 ਦੰਦਾਂ ਦੇ ਵਿੱਚ ਜੀ ਅਤੇ 55000 ਰੁਪਇਆ ਇਹਦਾ ਮੰਗਦੇ ਪੈ ਜੇ ਇਹਦੇ ਅਤੇ ਲਓ ਜਨਾਬ ਮਾਸ਼ਾਅੱਲਾ ਇਸ ਟਾਈਮ ਅਸੀਂ ਮੰਡੀ ਸ਼ਾਹਪੁਰ ਕਾਂਜਰਾ ਦਾ ਜਨਾਬ ਵਿਜ਼ਿਟ ਕਰਦੇ ਪੈ ਜੇ ਅਤੇ ਇਹ ਜਿਹੜੀਆਂ ਬੱਕਰੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹ ਬਾਰਾਂ ਦਾ ਮਾਲ ਹੈ ਅਤੇ ਜਨਾਬ ਹਾਂ ਹੁਣ ਦੱਸ ਇਹ ਬਾਰਾਂ ਦਾ ਮਾਲ
ਇਹ ਫਾਰਮ ਦਾ ਮਾਲ ਹੈ ਆ ਜਿਹੜੀ ਬੱਕਰੀ ਇਹਦੇ ਕਿੰਨੇ ਰੁਪਏ ਨੇ ਇਹਦੇ ਕਨਾਂ ਕਨਾਂ 4000 ਅਸਾਂ ਫਾਈਨਲ 45000 ਇਹਦਾ 45000 ਰੁਪਇਆ ਤੇ ਇਹ ਫਾਰਮ ਯਾਰ ਇਹਦਾ 45000 ਰੁਪਇਆ ਤੇ ਐਵੇਂ ਹੀ ਹੈ ਇਹ ਫੜ ਕਰਾ ਇਹਦੇ ਵਿੱਚ ਬੋਲੀ ਜਾ ਤੇ ਆ ਜਿਹੜੀ ਬੱਕਰੀ ਇਹਦੇ ਬਾਰੇ ਚ ਦੱਸ ਇਹ ਵੀ ਤਿਆਰ ਹੈ ਇਹ ਸੋਹਣੇ ਦੀ ਹੈ ਤਕਰੀਬਨ ਇਹ ਤਿਆਰ ਹੈ ਹਾਂ ਇਹਦਾ ਅਦਰਨ 47000 ਰੁਪਏ ਦਿੰਦੇ ਨੇ ਅਸਾਂ ਫਾਈਨਲ ਇਹਦਾ 50 ਹੈ ਇਹਦਾ 50000 ਰੁਪਇਆ ਹਾਂ ਇਹ ਜਿਹੜੀ ਨਾਲ ਲਈਏ ਇਹਦਾ ਵੀ 45000 ਆ ਕੇ ਇਹ ਤਕਰੀਬਨ ਮਿਲ ਵੈਸੀ ਤਵਾ ਕੋ 35-36000 ਰੁਪਏ ਦੇ ਵਿੱਚ 35-36 ਦੀ ਜੀ ਆਪ ਇਹ ਜਿਹੜੀ ਇਹਦਾ 65000 ਮੰਗੇ ਇਹ ਉਹ ਹਾਈ ਸਾਹਿਬਪੁਰ ਦੀ ਹੈ ਇਹ ਹਾਈ ਸਾਹਿਬਪੁਰ ਆਏ ਹਨ ਉਥੋਂ ਰਾਜਨਪੁਰ ਚੁਕੇ ਨੇ 80000 ਰੁਪਏ ਦੀ ਅੱਛਾ ਇਹ ਰਾਜਨਪੁਰ ਤੋਂ ਲਿਆਂਦੀ ਹੈ ਜੀ 80000 ਰੁਪਏ ਅੱਛਾ ਇਹ ਹਰੂਨਾਬਾਦ ਦੀ ਹੈ ਅੱਛਾ ਇਹ ਬੱਕਰੀਆਂ ਜਿਹੜੇ ਇਹ 80000 ਰੁਪਏ ਦੀ ਲੈਂਦੀ ਹੈ ਜੀ ਜੀ ਠੀਕ ਹੈ ਇਹ ਵੈਸੇ ਜਿਹੜਾ ਹੈਗਾ ਕਿੰਨਾ ਕੁ ਦੁੱਧ ਦੇ ਲੈਂਦੀਆਂ ਨੇ ਵੈਸੇ ਜਿੰਨੀਆਂ ਬੱਕਰੀਆਂ ਨੇ ਇਹ ਕੋਮਣ ਵਾਸਤੇ ਕਿੰਨੇ ਆ ਹੈ ਇਹ ਕੋਮਣ ਵਾਸਤੇ ਅੱਛਾ ਛੁਰੀ ਹਾਂ ਇਹ ਛੁਰੀ ਦੀਆਂ ਇਹ ਛੁਰੀ ਦੀਆਂ ਉਹ ਸੂਣਾਂ ਨਹੀਂ ਹਾਂ ਉਹ ਸੂਣ ਵਾਲੀਆਂ ਹਾਂ ਠੀਕ ਹੋ ਗਿਆ ਤੇ ਆਪਣਾ ਨੰਬਰ ਵੀ ਕੋ ਦੱਸੋ 0349-0349-112-972-972-72 ਤੇ ਆਪਣਾ ਕਿੱਥੇ ਫਾਰਮ ਹੈਗਾ ਇਹ ਬੈ ਜ਼ਿਲ੍ਹਾ ਜੇਠੂ ਉਹ ਕਿੱਥੇ ਕਰ ਗਿਆ ਬਾਈ ਉਹ ਤੇਰਾ ਰਾਜਨਪੁਰ ਅੱਛਾ ਰਾਜਨਪੁਰ ਜੇਠੂ ਜੀ ਤੇ ਆ ਜਿਹੜੀਆਂ ਮੱਖੀ ਜਿੰਨੀਆਂ ਬੱਕਰੀਆਂ ਨੇ ਇਹ ਹਰੂਨਾਬਾਦ ਇਹ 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 ਕਿੰਨੇ ਦੀ ਆ ਜਿਹੜੀ ਬੱਕਰੀ ਹੈਗੀ ਇਹ ਕਿੰਨੇ ਦੀ ਹੈ ਇਹ ਫਾਈਨਲ ਮਿਲੇਗੀ 32000 ਰੁਪਏ ਉਹ ਵੀ 32000 ਇਹ ਬੱਕਰੀ ਜਿਹੜੀ ਕਿੰਨੇ ਦੰਦਾਂ 'ਚ ਇਹ 4 ਦੰਦੇ 'ਚ ਉਹ 2 ਦੰਦੇ 'ਚ ਇਹ 2 ਦੰਦੇ 'ਚ ਪੱਠ ਜੀ ਉਹ ਪਰਲੀ ਛਿੱਗੀ ਹੈ ਉਹ 6 ਦੰਦੇ 'ਚ ਉਹ 6 ਦੰਦੇ ਉਹ ਕਿੰਨੇ ਦੀ ਉਹ ਵੀ 45000 ਰੁਪਏ ਉਹ ਫਾਈਨਲ ਛੋੜ ਦੇ ਸੂ ਤੋਂ 38000 ਰੁਪਏ 38000 ਰੁਪਏ ਦੀ ਨੰਬਰ ਜਿਹੜਾ ਤੇਰੂ ਦੱਸਿਆ WhatsApp ਵਾਲਾ ਜੀ WhatsApp ਵਾਲਾ WhatsApp ਵਾਲਾ ਲਓ ਜਨਾਬ ਇਹ ਵੀ ਬੱਕਰੀਆਂ ਫੋਰ ਸੇਲ ਨੇ ਤੇ ਇਹ ਵੀ ਬੱਕਰੀਆਂ ਸਾਰੀਆਂ ਹੈ ਤੇ ਲਓ ਜਨਾਬ ਮਾਸ਼ਾਅੱਲਾ ਹਰੂਨਾਬਾਦ ਦੀਆਂ ਜਨਾਬ ਇਹ ਬੱਕਰੀਆਂ ਹੈਗੀਆਂ ਜੇ ਤੇ ਹੋਰ ਜਨਾਬ ਤੁਹਾਨੂੰ ਜਾਨਵਰ ਦਿਖਾਉਣੇ ਆ ਹੁਣ ਬੱਕਰੀਆਂ ਖਤਮ ਹੋ ਗਈਆਂ ਤੇ ਹੁਣ ਆ ਗਿਆ ਜੀ ਛਤਰਿਆਂ ਦਾ ਮਾਲ ਤੇ ਛਤਰਿਆਂ ਦਾ ਮਾਲ ਤੁਸੀਂ ਦੇਖੋ ਇਹ ਛਤਰੇ ਕਿੰਨੇ ਕਿੰਨੇ ਦੇ ਕੇ ਜੇ ਇਹ ਵੀ ਅਸੀਂ ਤੁਹਾਨੂੰ ਪੁੱਛ ਕੇ ਦੱਸਣਾ ਇਹ ਵੀਰ ਜੀ ਕਿੰਨੇ ਕਿੰਨੇ ਦੀ ਜੇ ਆ ਇਹ ਛਤਰੀਆਂ 2.5 ਲੱਖ ਦੀ ਇਹ ਵੱਡੀਆਂ ਜਿਹੜੀਆਂ ਨੇ 1.5 ਲੱਖ ਰੁਪਏ ਦੀਆਂ ਤੇ ਕਿੰਨੇ ਦੰਦਾਂ 'ਚੋਂ ਕਿੰਨੀ ਉਮਰ ਹੋ ਗਈ ਚੌਕੀ ਹੈ ਇੱਕ ਛਿੱਗੀ ਹੈ ਅੱਛਾ ਇੱਕ ਚੌਗੀ ਜੀ ਅਤੇ ਇੱਕ ਛਿੱਗੀ ਜੀ ਅਤੇ 1.5 ਲੱਖ ਰੁਪਏ ਦੀਆਂ ਦੋਵੇਂ ਅਤੇ ਸੂਣ ਵਾਲੀਆਂ ਨੇ ਜੀ ਸੂਣ ਵਾਲੀਆਂ ਇੱਧਰ ਕਰ ਖਤਰਾ ਲਓ ਜੀ 1.5 ਲੱਖ ਰੁਪਏ ਦੀਆਂ ਨੇ ਜੀ ਅਤੇ ਸੂਣ ਵਾਲੀਆਂ ਹੈਗੀਆਂ ਦੋਵੇਂ ਲੱਖ ਰੁਪਏ ਦੀਆਂ ਦੋ ਯਾਨੀ 50-50000 ਰੁਪਏ ਦੀ ਜੀ ਆ ਲਓ ਜੀ ਲੈਣ ਵਾਲਾ ਵੀ ਸੀ ਕਿ ਬੰਦਾ ਆਦਾ ਥੱਲੋਂ ਵੀ ਦੇ ਛੱਡੀ ਹੋਰ ਠੀਕ ਹੋ ਗਿਆ ਯਾਨੀ 50000 ਰੁਪਏ ਦੀ ਦੇ ਦਿਆਂ ਲਓ ਜੀ 50000 ਰੁਪਏ ਦੀ ਜਨਾਬ ਇਹ ਦੇ ਦੇਣਗੇ ਕਹਿੰਦੇ ਪਏ ਨੇ ਕਿ ਸੂਣ ਵਾਲੀ ਹੁਣ ਕਿੱਥੇ ਅੱਲਾ ਨੂੰ ਪਤਾ ਕਿ ਸੂਣ ਵਾਲੀ ਹੈ ਜਾਂ ਨਹੀਂ ਸੂਣ ਵਾਲੀ ਕਈ ਤਾਂ ਐਸੇ ਜਾਨਵਰ ਹੁੰਦੇ ਨੇ ਜਿਹੜੇ ਕਹਿ ਦਿੰਦੇ ਨੇ ਕਿ ਸੂਣ ਵਾਲੀ ਹੈ ਅਤੇ ਲੇਕਿਨ ਅੱਗੋ ਜਾ ਕੇ ਨਾ ਸੂਣ ਵਾਲੀ ਨਿਕਲਦੀ ਨਹੀਂ ਅਤੇ ਲਓ ਜਨਾਬ ਮਾਸ਼ਾਅੱਲਾ ਇਹ ਵੀ ਇੱਕ ਜੋੜਾ ਖਲੋਤਾ ਜੀ ਬੇਟਾ ਕਿੰਨੇ ਪੈਸਿਆਂ ਦੇ ਜੋੜੇ ਦੇ ਹਾਂ ਇਹਦਾ 32000 ਰੁਪਈਆ 16-16000 ਦਾ ਲਓ ਜੀ 32000 ਰੁਪਈਆ ਜਨਾਬ ਇਹਦਾ ਮੰਗਦਾ ਜੇ ਇਹ ਵੇਖੋ 16-16000 ਰੁਪਈਆ ਅਤੇ ਲਓ ਜਨਾਬ ਚੱਲਦੇ ਚੱਲਦੇ ਹੋਰ ਤੁਹਾਨੂੰ ਜਾਨਵਰਾਂ ਦਾ ਰੇਟ ਵਗੈਰਾ ਤੁਹਾਨੂੰ ਦੱਸਦੇ ਹਾਂ ਅਤੇ ਵਿਜ਼ਿਟ ਕਰ ਰਹੇ ਹਾਂ ਜਨਾਬ ਅਸੀਂ ਮੰਡੀ ਅਮੀਨਪੁਰ ਮੰਗਲਾ ਸੋਰੀ ਅਤੇ ਜਨਾਬ ਅਸੀਂ ਸ਼ਾਹਪੁਰ ਕਾਂਜਲਾ ਲਾਹੌਰ ਮੰਡੀ ਇਹ ਬਰੀਡਰ ਜਿਹੜਾ ਜੀ ਇਹ ਬੱਕਰਾ ਇਹਦਾ ਪੁੱਛਦੇ ਹਾਂ ਇਹਦੇ ਕਿੰਨੇ ਪੈਸੇ ਨੇ ਇਹ ਕਿੰਨੇ ਪੈਸੇ ਜੀ ਬਰੀਡਰ ਦੇ 60000 ਰੁਪਈਆ ਜੀ ਬਰੀਡਰ ਦਾ ਇਹ ਵੀ ਫਨੀ ਬੱਕਰਾ ਅਤੇ ਲਓ ਜਨਾਬ 60000 ਰੁਪਈਆ ਦਾ ਬੱਕਰਾ ਅਤੇ ਇਹ ਬੱਕਰੀ ਜੀ ਸੂਣ ਵਾਲੀ ਹੈ ਬੱਕਰਾ ਕਿੰਨੇ ਪੈਸੇ ਹੁੰਦੇ 35000 ਰੁਪਈਆ ਲਓ ਜੀ 35000 ਰੁਪਈਆ ਲਓ ਜਨਾਬ ਇਸ ਤੋਂ ਬਾਅਦ ਜੀ ਆਹ ਬੱਕਰੇ ਆ ਵੇਖੋ ਪੱਤੋਕੀ ਵਾਲਾ ਰੋਡ ਸ਼ੁਰੂ ਹੋ ਗਿਆ ਅਤੇ ਆਹ ਪੱਤੋਕੀ ਵਾਲੇ ਬੱਚੇ ਆ ਗਏ ਨੇ ਜੀ ਇਹਨਾਂ ਦੇ ਕੋਲ ਵੀ ਰੇਟ ਪੁੱਛ ਰਿਹਾ ਜਨਾਬ ਇਹਨਾਂ ਦਾ ਰੇਟ ਵਗੈਰਾ ਕੀ ਹੈ 26-26000 ਰੁਪਏ ਇਹਨਾਂ ਤਿੰਨਾਂ ਦਾ ਇਹਨਾਂ ਤਿੰਨਾਂ ਦੇ ਵਿੱਚੋਂ ਹਾਂਜੀ ਜਿਹੜਾ ਮਰਜ਼ੀ ਲੈ ਲਓ 26000 ਦਾ ਤਿੰਨਾਂ ਦੇ ਵਿੱਚ ਹਾਂਜੀ ਜਿਹੜਾ ਮਰਜ਼ੀ ਲੈ ਲਓ ਭਾਵੇਂ ਆਹ ਲੈ ਲਓ ਭਾਵੇਂ ਆਹ ਲੈ ਲਓ ਭਾਵੇਂ ਆਹ ਲੈ ਹਾਂਜੀ ਤਿੰਨਾਂ ਆਹ ਤਿੰਨਾਂ ਤੋਂ ਬਾਅਦ ਆ ਜਿਹੜਾ ਨਿੱਕਾ ਖੜਾ ਇਹਦੇ ਕਿੰਨੇ ਪੈਸੇ ਇਹਦਾ 22000 ਰੁਪਈਆ ਇਹਦਾ 22000 ਹਾਂਜੀ ਇਹਨਾਂ ਚੌਂ ਦਾ ਹੀ 22000 ਇਹ ਕਿੰਨੇ ਦੁੱਧ ਦੇ ਹੋਗਾ ਨਾ ਹਾਂ ਨਹੀਂ ਜੀ ਖੀਰੇ ਨੇ ਖੀਰੇ
ਸਾਰੇ ਹੀ ਖੀਰੇ ਨੇ 8 ਬੱਕਰੇ ਖਲੋਤੇ ਨੇ 1000 ਰੁਪਈਆ ਤੇ 24000 ਰੁਪਈਆ ਹਾਂਜੀ ਤੇ ਨੰਬਰ ਆਉਦਾ ਦੱਸ 0300 ਪੂਰਾ ਹਾਂ 88 92 950 ਠੀਕ ਹੋ ਲਓ ਜਨਾਬ ਇਹ ਸੀ ਸਾਡੇ ਨਾਲ ਜੀ ਦੋਸਤ ਤੇ ਮਾਸ਼ਾਅੱਲਾ ਬੱਕਰੇ ਤੁਸੀਂ ਦੇਖੇ ਨੇ ਸਾਰੇ ਇਹ ਦੇਖੋ ਇਹਨਾਂ ਦੇ ਕੋਲ ਹਰ ਤਰ੍ਹਾਂ ਦੇ ਬੱਕਰੇ ਜਨਾਬ ਹਕੀਕੇ ਦੇ ਵੀ ਬੱਕਰੇ ਮਿਲ ਜਾਣਗੇ ਤੇ ਇਹ ਦੇਖੋ ਮਾਸ਼ਾਅੱਲਾ ਇਹ ਵੀ ਬੱਕਰੇ ਕਿੰਨੇ ਕਿੰਨੇ ਬੇਟਾ ਇਹ ਬੱਕਰੇ ਇਕੜਾ ਨੇ ਜੋੜੀ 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 ਦਾ 60000 ਲਓ ਜੀ ਜੋੜੀ ਦਾ 60000 ਰੁਪਇਆ ਹਾਂ ਲਓ ਜੀ ਜੋੜੀ ਦਾ 60000 ਰੁਪਇਆ ਜੀ 30000 ਰੁਪਇਆ 30000 ਰੁਪਇਆ ਲਓ ਜੀ ਆ ਨਿੱਕਾ ਇੱਕ ਵਪਾਰੀ ਹੈਗਾ ਜਿਹਦੇ ਕੋਲੋਂ ਪੁੱਛਣਾ ਹੈ ਕਿੰਨੇ ਦਾ ਆ ਵੀ ਨਿੱਕਿਆ ਨਾਂ ਦੱਸ ਪਹਿਲਾਂ ਆਦਾ ਪਹਿਲਾਂ ਨਾਂ ਦਾ ਦੱਸ ਸਾਹਿਲ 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 ਕਿੰਨੇ ਪਏ ਬੱਕਰੇ ਦੇ 55000 ਰੁਪਇਆ ਇੱਕ ਦਾ ਨਹੀਂ ਦੋਵਾਂ ਦਾ 55000 ਰੁਪਇਆ ਜੀ ਸਾਹਿਲ ਕਹਿੰਦਾ ਜੀ 55000 ਰੁਪਇਆ ਲਵਾਂਗਾ ਜੀ ਦੋਵਾਂ ਬੱਕਰਿਆਂ ਦਾ ਇਹ ਦੇਖੋ ਦੂਸਰਾ ਬੱਕਰਾ ਇਹ ਹੈਗਾ ਤੇ ਲਓ ਜਨਾਬ ਮਾਸ਼ਾਅੱਲਾ ਹੋਰ ਅੱਗੇ ਚੱਲਦੇ ਹਾਂ ਜੀ ਇਹ ਵੇਖੋ ਅੱਗੇ ਵੀ ਇਹ ਜਾਨਵਰ ਖਲੋਤੇ ਹੋਏ ਨੇ 22 23 23 24 25 ਹਜ਼ਾਰ ਰੁਪਇਆ ਜਨਾਬ ਇਹਨਾਂ ਦਾ ਰੇਟ ਹੈਗਾ ਔਰ ਇਹ ਜਨਾਬ ਸਾਰੇ ਜਿੰਨੇ ਹੈਗੇ ਨੇ ਪੱਤੋਕੀ ਦੇ ਵਪਾਰੀ ਹੈਗੇ ਨੇ ਤੇ ਲਓ ਜਨਾਬ ਮਾਸ਼ਾਅੱਲਾ ਹੋਰ ਸ਼ੌਕ ਵਾਲੇ ਜਨਾਬ ਤੁਹਾਨੂੰ ਜਾਨਵਰ ਦਿਖਾਉਣੇ ਜੇ ਇਹ ਦੇਖੋ ਇੱਕ ਬਰੀਡਰ ਖੜਾ ਜੇ ਮੱਖੀ ਚੀਨਾ ਬਰੀਡਰ ਹੈ ਖਲੋਤਾ ਜੇ ਇਹਦੇ ਕੋਲ ਵੀ ਰੇਟ ਲੈਂਦੇ ਹਾਂ ਕਿ ਇਹ ਰੇਟ ਇਹਦੇ ਕੋਲ ਜਨਾਬ ਇਹ ਰੇਟ ਕੀ ਹੈਗਾ 65000 ਦਿੱਤਾ ਸਸਤਾ ਦਿੱਤਾ ਜੀ ਨਾ ਕੀ ਨਹੀਂ ਬਾਬਾ 12-13 ਦੇ 8-9000 ਰੁਪਇਆ ਘਾਟਾ ਲੱਗ ਰਿਹਾ ਬੱਕਰਾ ਚੰਗਾ ਬੱਕਰਾ ਜੀ ਲਓ ਜੀ 65000 ਰੁਪਈਏ ਦਾ ਜਨਾਬ ਬੱਕਰਾ ਵੇਚ ਦਿੱਤਾ ਜੀ ਤੇ ਲਓ ਜੀ ਵੀਰ ਜੀ ਇਹਨਾਂ ਦਾ ਰੇਟ ਪਤਾ ਕਰਨੇ ਆ ਇਹਨਾਂ ਦਾ ਰੇਟ ਕੀ ਹੈ ਬੇਟਾ ਕਿੰਨੇ ਪੈਸੇ ਦੇ ਆਹੋ 65000 ਰੁਪਈਆ 65000 ਦਾ ਤਾਂ ਉਹ ਬੱਕਰਾ ਵੇਚ ਗਿਆ ਉਹ ਕਿੱਡਾ ਬੱਕਰਾ ਲਈ ਜਾਂਦਾ ਜੀ ਵਿਕਿਆ 65000 ਲਓ ਜੀ ਤੇ ਇਹਦੇ ਉਰਲੇ ਦਾ ਕਿੰਨਾ ਜੀ ਲਓ ਜੀ 95000 ਰੁਪਈਆ ਅਸਲਾਮ ਵਾਲੇਕੁਮ ਇਹ ਵੀਰ ਜੀ ਕਿੰਨੇ ਕਿੰਨੇ ਦਾ ਬੱਕਰਾ ਲਾਇਆ ਜੇ ਇਹ ਸਾਰਾ ਮੈਨੂੰ ਲੱਗਦਾ ਵੀ ਕੋਈ ਮਾਲ ਹੈਗਾ ਜੀ ਅੱਛਾ ਕਿਹੜੀ ਜਗ੍ਹਾ ਤੋਂ ਆਏ ਜੇ ਤਸ਼ਰੀਫ ਲੈ ਆਏ ਕਲੰਦਰਪੁਰਿਓ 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 ਤੇ ਮਾਸ਼ਾਅੱਲਾ ਕਿੰਨੇ ਜਾਨਵਰ ਜੇ ਇਹ ਇਹਨੇ 6 ਪੂਰਾ ਹੈਗਾ 8 ਹਾਂ 6 ਜਾਨਵਰ 6 ਜਾਨਵਰ ਤੇ ਇਹ ਜਿਹੜਾ ਬੱਕਰਾ ਹੈਗਾ ਇਹਨੇ ਕਿੰਨੇ ਪੈਸੇ ਦਿੱਤੇ ਤੁਹਾਨੂੰ ਇਹਦਾ 65000 ਰੁਪਏ 65000 ਰੁਪਏ ਤੇ ਕਿੰਨੇ ਦਿਨ ਦਾ ਝੋਕਿਆ ਇਹ ਝੋਕਿਆਂ 'ਚ ਹੋ ਗਿਆ ਮੇਰਾ ਝੋਕਿਆਂ 'ਚ ਚੋਗੇ 65000 ਰੁਪਈਆ ਜਨਾਬ ਇਹਦਾ ਬੱਕਰੇ ਦਾ ਤੇ ਇਹ ਚੋਗਿਆਂ ਦੇ ਵਿੱਚ ਜਨਾਬ ਹੋ ਗਿਆ ਤੇ ਇਹ ਸਾਰੇ ਮੇਰਾ ਗੱਲ ਪੈਣ ਦੇ ਹਾਂ ਤਕਰੀਬਨ ਹਾਂਜੀ ਨੰਬਰ ਕੋ ਦੱਸੋ 0303-43-10-404 ਤੇ ਨਾਮ ਆਪਣਾ ਬਾਬਰ ਤੇ ਲਓ ਜਨਾਬ 65000 ਰੁਪਏ ਦਾ ਜਨਾਬ ਬੱਕਰਾ ਜੇ ਇਹ ਦੇਖੋ ਬੱਕਰੇ ਵੀ ਮਾਸ਼ਾਅੱਲਾ ਰਾਜਨਪੁਰੀ ਵੱਡੇ ਬੱਕਰੇ ਕਹਿੰਦੇ ਤੇ ਲਓ ਜਨਾਬ ਮਾਸ਼ਾਅੱਲਾ ਸਾਡੀ ਵੀਡੀਓ ਨੂੰ ਲਾਈਕ ਕਰਨਾ ਸ਼ੇਅਰ ਕਰਨਾ ਤੇ ਚੈਨਲ ਨੂੰ ਜਨਾਬ ਤੁਸੀਂ ਸਬਸਕ੍ਰਾਈਬ ਕਰਨਾ ਇਹ ਕਲੰਦਰਪੁਰਿਓਂ ਜਨਾਬ ਇਹ ਆਏ ਨੇ ਦੋਸਤ ਤੇ ਇੱਕੋ ਹੀ ਜਗ੍ਹਾ ਦਾ ਜਨਾਬ ਮਾਲ ਹੈਗਾ ਜੇ ਇਹ ਦੇਖੋ ਉਹ ਬੱਕਰਾ ਆ ਗਿਆ ਜੇ ਫਿਰ ਭੱਜ ਕੇ ਇਹ 65000 ਰੁਪਏ ਦਾ ਇਹ ਜਨਾਬ ਵਿਕਿਆ ਜੇ ਬੱਕਰਾ ਲਓ ਜੀ ਇਹਨਾਂ ਦਾ ਵੀ ਰੇਟ ਲੈਂਦੇ ਹਾਂ ਦੇਖੋ ਖਾਨ ਸਾਹਿਬ ਬੈਠੇ ਹੋਏ ਜੇ ਇਹਨਾਂ ਦਾ ਵੀ ਰੇਟ ਲੈਂਦੇ ਕਿ ਇਹਨਾਂ ਦਾ ਰੇਟ ਜਿਹੜਾ ਨਾ ਇਸ ਟਾਈਮ ਕੀ ਹੈਗਾ ਅਸਲਾਮ ਵਾਲੇਕੁਮ ਜੀ ਖਾਨ ਭਾਈ ਕੀ ਹਾਲ ਹੈ ਇਹ ਇਸਕਾ ਨਸਲ ਕੌਨ ਸਾ ਹੈ ਇਹ ਕੌਨ ਸਾ ਨਸਲ ਸਵਾ ਮੈਂਡੇ ਤੋ ਕਿਤਨੇ ਕਾ ਦੇ ਰਹੇ ਇਹ ਮੈਂਡਾ ਇੱਕ ਅੱਛਾ 35000 ਕਾ 35000 ਰੁਪਏ ਕਾ ਜੀ ਇਹ ਦੇਖੇ ਮਾਸ਼ਾਅੱਲਾ ਇਹ ਸਵਾਤ ਵਾਲਾ ਮੈਂਡਾ ਇਧਰ ਇਹ ਦੇਖ ਔਰ ਮਾਸ਼ਾਅੱਲਾ ਬਹੁਤ ਖੂਬਸੂਰਤ ਹੈ ਜੀ ਇਹ ਵੀ ਮੰਡੀ ਸ਼ਾਹਪੁਰ ਕਾਂਜਰਾ ਮੇ ਇਧਰ ਆਤਾ ਹੈ ਔਰ ਇਹ ਪੱਕਾ ਸਟਾਲ ਹੈ ਇਧਰ ਇਧਰ ਪੱਕਾ ਡੇਰਾ ਪੱਕਾ ਡੇਰਾ ਹੋ ਗਿਆ ਜੀ ਇਹ ਦੇਖੇ ਮਾਸ਼ਾਅੱਲਾ ਇਹ ਔਰ ਮਾਸ਼ਾਅੱਲਾ ਬਹੁਤ ਜਨਾਬ ਖੂਬਸੂਰਤ ਚੀਜ਼ ਹੈ ਔਰ ਇਹ ਵੀ ਮੁਨਾਸਿਬ ਰੇਟ 'ਤੇ ਇਧਰ ਮਿਲਤੀ ਹੈ 35-35000 ਰੁਪਏ ਇਹ ਕਹਿ ਰਹਾ ਥਾ ਕਿ 28 ਕਾ 35 ਕਾ ਯਾਨੀ 20 ਸੇ 28 ਤੱਕ ਜਾਂ 20 ਸੇ 30 ਤੱਕ ਠੀਕ ਹੈ ਕਿਉਂਕਿ ਛੋਟੇ ਵੀ ਹੈ ਇਸਮੇ
उसका अलग रेट है, ठीक हो गया। ये जी बड़ा जो है ना वो 30,000 का, बड़ा जी 30,000 रुपये का ये है जी। और ये सारे मेंढे हैं, ये देखें, ये देखें, बड़े अच्छे गोश्त होते हैं, बहुत मज़ेदार गोश्त होते हैं। अच्छा, ज़्यादा गोश्त। कसाईयाँ आप? हाँ जी। हाँ, किस तरह का गोश्त होता है बताएं आप? बहुत अच्छा गोश्त होता है, पकड़ो है, पकड़ो। बकरे से अपना नाम दसो। हाँ जी, मोहम्मद आरफ। मोहम्मद आरफ, हाँ जी। दसो की कह रहे थे भाई? अस कह रहे हैं कि बकरे नालों अच्छा गोश्त होता है, इन्हों का बहुत मज़ेदार लजीज गोश्त होता है। हाँ जी, बेहतरीन गोश्त। और रेट भी मुनासिब है? रेट भी मुनासिब है इनका, बकरे से कम मिलता है 3-4 हज़ार रुपया। और इसका जो है वो बताएं, इसका नस्ल जो मेंढा है? ये डगार है, इसे बोलते हैं हम डगार। डगार, हाँ जी। चक्की वाला जो होता है वो दुम्बा होता है। अच्छा, ये पुशल वाला है, ये बोलते हैं डगार। अच्छा, ये डगार है। हाँ जी, ये ठंडे इलाके में रहता है, ये स्वाद वाला पहाड़ी इलाका है। हाँ जी, उधर रहता है। हाँ जी, ठीक होगा। और बहुत मज़ेदार गोश्त, अच्छे गोश्त, लजीज गोश्त। ये देखो बच्चा है अभी, कितना खूबसूरत है। अब ये बच्चा, ये कितने का जी? नहाया धुलाया हुए 22,000। हाँ, ठीक हो गया। अगर 22,000 रुपये का। अच्छा, ये दूध वगैरह भी देता है? सारा कुछ। ओए गल सुनो, इधर आओ, ये लो मैग पकड़ो, ऐतो पकड़ो, इतो उंदा चेहरा ते आना चाहिदा। नहीं नहीं, इधर से पकड़ो, इतो ऐ थले करो चेहरे दा। अच्छा, ऐ मोबाइल नंबर भी? हां, नंबर बताओ अपना। 0310-9528-545। हां जी, ठीक हो। 0310-9528-545, ठीक हो। जनाब माशाल्लाह, ऐ सारे जानवर जनाब तुसीं देखे जे, ऐ भी फॉर सेल है, और सारा स्टाल वगैरह इतने लगे हो बकरियां का, मेंढे का। और सवाद के इलाके, ठंडे इलाके के जनाब ये जानवर ने। तो लो जनाब, वीडियो में लाइक करना, शेयर करना, तो चैनल में जनाब करना तो सबसक्राइब। तो लो जनाब, होर जानवरों का रेट वगैरह तुम दसने कि जानवरों का रेट वगैरह की है, अज मंडी के रेट की है जे जानवरों का। लो जनाब माशाल्लाह, माशाल्लाह, जनाब माशाल्लाह तुसी देखो जानवर किड्डा उन्हें हैवी बना दिता है, और सारा कटिंग का कमाल जे, कटिंग का कमाल जे सारा। ये बेटा किन्ने पैसे जेंदे? 75,000 रुपया जनाब ये जानवर का मंगते पे देखो जानवर। तो लो जनाब माशाल्लाह, वीडियो नू लाइक करना, शेयर करना, तो चैनल में जनाब तुसी करना सबसक्राइब। तो ये भी बड़ी गल है कि जेडे कटिंग नाल ते है साफ सुथरा, ये भी हुनर है, और हुनर दे विच थोड़ा जा मेहनत करके ते जानवर नू किहदा की बना देंदे ने, ये सारी हाथ की मेहनत है। तो लो जनाब माशाल्लाह, साड़ी वीडियो में जनाब तुसी लाइक करना, शेयर करना, तो चैनल में जनाब जरूर सबसक्राइब करना। लो जी माशाल्लाह, सौदा हो रहा है जी, और सौदा तुम दुखाने यह दो छतरियां का जनाब सौदा होता पाया जी। दो छतरियां का रेट शेट तुम दस रहे कि रेट शेट एक किन्ने का होया जी? जी वीर जी, हो गया सौदा इनका? किन्ने का होया जी? 38 मांगना है, और इन्हें 32 ला, हो गया सौदा? लो जी, सौदा हाले को नहीं होया, इनका मतलब हाले तो जी जोड़ तोड़ होगी हाले तो जरा, तो हाले पैसे पुसे कढ़ते पे ने देखो, क्योंकि वो 38 मंगते पे ने व्यापारी जड़ा, वो 38 मंगता पै, तो ये 32,000 रुपया ये रेंज के रख के खड़ोते हुए हैं। तो जो पैसे देने तो खड़ाका तो उदो पैगा जी।
लो जी माशाल्लाह पैसे हाथ दे विच आ गए ने। देखो हुण व्यापारी का रिएक्शन की होगा, क्या ये कबूल करेगा या हुणे तड़िक पड़ाका पावेगा। ਕਿਹੜੀ ਜਗ੍ਹਾ ਤੇ ਜਾਣਾ ਜੀ? ਕਿਹੜੀ ਜਗ੍ਹਾ ਤੇ ਜਾਣਾ? पैसे मोड़ दिए फिर तू खलोई एक मिनट जी। लो जी पैसे व्यापारी ने दिते क्यों नहीं, तो बकरे छड़ के लै गए छतरे पैसे छतरे लै गए ने। लो जी व्यापारी मगर मगर जे होवे कहिंदा मैं देने ही नहीं। हो गया सौदा जी, हो गया। लो जनाब माशाल्लाह मंडी शाहपुर कांजरा का जनाब विजिट असी कर रहे सी, ते इहदे विच माशाल्लाह देखो सड़क के किनारे जिहड़े ने काफ़ी दोस्त जिहड़े ने अपने अपने जानवर सेल करने वास्ते खड़े ने। ये तमाम जिहड़े जानवर ने, यह देखो एक दोस्त है जी इन्हें कोलों पुछने जरा मोबाइल देख रहा, ये मैंने शौक वास्ते शौकी लगता जेडे के सारे डंगर अपने कट्ठे करके तो सड़क के किनारे लिया के खड़ोता। अस्सलाम वालेकुम बेटा, बेचने सारे कितने कितने का देना है? छत्तीस का। इसमें तो छोटे भी हैं या एक ही रेट है सारा? एक ही रेट पे छत्तीस हज़ार का। देखो जी ए जिन्हें जानवर जी सारे है ने सारे छत्ती हज़ार रुपये का मुंडा कहता कि लिते ने यानी वेचने ने, तो ये सारे मन लगता भी खर्चे तो ही तंग ने पारो। और कोई नंबर वगैरह है आपके पास? 0334061709। और कहाँ से आए हैं? शमनाबाद। लो जनाब माशाल्लाह जानवर तुम दिखाए ने जी, तो वीडियो में ज़्यादा ज़्यादा लाइक करना शेयर करना तो चैनल में जनाब करना सब्सक्राइब, तो ज़्यादा चाहना है जनाब इंशाल्लाह फिर मुलाकात होगी। अल्लाह हाफिज़ फी मान अल्लाह जी। बेटा किन्ने किन्ने दा है? किन्ने किन्ने दा भाई? 28 हज़ार रुपया था जी।